मानयोग सरदार मनजीत सिंह जी जी के प्रेसिडेंट दिल्ली गुरुद्वारा प्रबंधक कमेटी सरदार जसदीप सिंह जी जैसी चेयरमैन गवर्नर्स अफेयर्स ऑन साउथ एशियन अफेयर्स मैरीलैंड मिस्टर अडप्पा प्रसाद प्रेसिडेंट ओवरसीज फ्रेंड्स ऑफ बीजेपी यूनाइटेड स्टेट्स वाहेगुरु जी का खालसा वाहेगुरु जी की फतेह. Actually, it's my long cherished dream to interact with the Sikh community of Washington, D.C. and Baltimore area. So, thanks to Dr. Sudhir Saxeria ji and Jesse Singh ji, I'm in front of you today, and it's my honor to be a participant in this program in which the chief guest is Sri Manjit Singh ji, President of Delhi Sikh Prabandhak Committee, Gurudwara Prabandhak Committee. वाहेगुरु जी का खालसा वाहेगुरु जी की फतेह. ऑन बिहाफ ऑफ द सिख एसोसिएशन ऑफ बाल्टीमोर आई वेलकम सरदार मनजीत सिंह जी टू द बाल्टीमोर वाशिंगटन एरिया. सब तो पहला सरदार मनजीत सिंह जी के मुंह अभी जी आया रखते हैं. जो जथेदार साहब की उन्होंने अंतम अरदास होनी सी रकाबगंज साहब तो मैं याद है कि तुसी उत्थे आए मैं कल की तरह याद है और उत्थे आए तो तुसी अपना सारी दुनिया की सारे लोगों की सारी दिल्ली की निगाह जो सी तुहाडे वल सी कि जथेदार संतोख सिंह का वह कि सपुत्र है जिहड़ा हुण कौम की सरबराह बनेगा तो कौम नूं गवाही देगा. मैं याद है सरदार मनजीत सिंह आए इन्हों के एक हाथ में वो माला सी वो सिमरना सी जो जथेदार साहब अपने हाथ से रखते सन तो दूजे पास इन्होंने श्री साहब ले आए सी और इन्होंने गुरु ग्रंथ साहब पातशाह आके मत्था टेकिया नतमस्तक होए और उस तो बाद सारी संगत ने जो इन्होंने वेख्या तो उन्होंने मन च यह सी कि जथेदार साहब तो बाद यह बच्चा जरूर अगवाई जो है पंथ की बड़े चंगे ढंग नाल करेगा और आए थोड़े सामने रिजल्ट इस मनजीत सिंह जी ने वो काम कर दिखाया जड़ा आए दुनिया याद करेगी और दुनिया याद कर रही है और इनका सम्मान हो रहा है जगह जगह. मनजीत जी बड़ी बख्शिश है बड़ी दात है उस बाबे की जो तुसी अपने पिता जी दे बिल्कुल लिया ते चल रहे एनआरआई जिन्ने भी सम्मेलन हो रहे है वो इंडिया जी हो रहे है एनआरआई इत्थे बैठे है क्यों नहीं इत्थे सम्मेलन होवे दिल्ली इंस्टीट्यूशन जिहड़ी है वो ओदी बड़ी वड्डी अहमियत है बिकॉज़ यू नो एसजीपीसी नूं मन्निया जांदा श्रोमणी कमेटी है पर इन टर्म्स ऑफ रिप्रेजेंटेशन एंड आउटवर्डली जिहड़ा सिखां दा चेहरा मोहरा है ओहदे विच दिल्ली प्लेज़ अ मेजर रोल. So whatever happens there, I remember ki jadon President Obama ne Harmandir Sahib jana siga te oh lo cancel hoya te next option we were frequent, I mean kafi mehnat kar rahe sige ki Delhi Gurdwara Sahib jaya jave President upar kuch karna karke nahi ho sake gal aur so we feel ki tode warga insaan jada eh ji institution de head de taur de utte vichar reha is very very beneficial for their community. वाहेगुरु जी का खालसा वाहेगुरु जी की फतेह. सरदार मनजीत सिंह जी तुहाडा बहुत बहुत स्वागत है तुसी साडे कोल आए हो. इत्थे कई शख्सियत आदियां ने पर जिहड़ा अज प्यार मैं इत्थे वेख रहा ये सिर्फ मैं आप इन्ना हैरान हाँ कि दो दिन के शॉर्ट नोटिस से साडे कोल इस हॉल में इस वेले तुसी कह सकते हो कि मैरीलैंड के हूज हू सिख कम्यूनिटी के सारे इत्थे पहुंचे हुए हैं. मैं पहली रोज मैं जिधर नजर आती मैं हूजू नजर आ रहे हैं गुरजीत सिंह जी बैठे ने हरबंस संधु जी आए हुए डॉक्टर सानी बैठे हुए इंद्रजीत सिंह जी रेखी बैठे ने डॉक्टर सलूजा बैठे हुए ने राजवंत जी आए हुए ने तो सारे का बराड़ साहब आए ने विजीनिया तो सारे का मैं बहुत बहुत धनवादी हाँ कि तुसी इन्ने शॉर्ट नोटिस से इन्ने वैदर भी ट्रैफिक फ्राइडे का अज
ਟੈਕਲ ਕਰਦੇ ਹੋ ਇੱਥੇ ਪਹੁੰਚੇ ਹੋ ਤੇ ਇਹ ਕਿਹਾ ਗਿਆ ਵੀ ਇਹ ਜੱਸੀ ਕਰਕੇ ਆਏ ਨੇ ਜਾਂ ਮੈਂ ਬੁਲਾਇਆ ਨਹੀਂ ਇਹ ਸਿਰਫ ਤੁਹਾਡੇ ਕਰਕੇ ਆਏ ਨੇ ਇਹ ਤੁਹਾਡੇ ਜੋ ਤੁਸੀਂ ਕੌਮ ਵਾਸਤੇ ਕਰ ਰਹੇ ਹੋ ਇਹ ਤੁਹਾਡੇ ਪਿਆਰ ਵਾਸਤੇ ਆਏ ਹੋਏ ਨੇ ਇੱਥੇ ਅਤੇ ਜਿਸ ਤਰ੍ਹਾਂ ਇੰਦਰਜੀਤ ਸਿੰਘ ਜੀ ਨੇ ਕਿਹਾ ਸੀ ਕਿ ਤੁਹਾਡੇ ਫਾਦਰ ਸਾਹਿਬ ਜਥੇਦਾਰ ਸੰਤੋਖ ਸਿੰਘ ਜੀ ਵਿੱਚ ਇੱਕ ਇੱਕ ਜਜ਼ਬਾ ਸੀ ਕਿ ਉਹ ਜੋ ਕੰਮ ਕਹਿੰਦੇ ਸੀ ਕਰ ਲੈਂਦੇ ਸੀ ਉਹ ਜਜ਼ਬਾ ਮੈਂ ਤੁਹਾਡੇ ਵਿੱਚ ਵੀ ਦੇਖਿਆ 25 ਸਾਲ ਦਿੱਲੀ 'ਚ ਰਾਈਟਸ ਨੂੰ ਹੋ ਗਏ ਸੀ ਕਿਸੇ ਨੇ ਜ਼ਰੂਰਤ ਨਹੀਂ ਸੀ ਕਿ ਉੱਥੇ ਮੈਮੋਰੀਅਲ ਬਣਾਇਆ ਜਾ ਸਕੇ ਅਤੇ ਉਹ ਕੰਮ ਤੁਸੀਂ ਕੀਤਾ ਔਰ ਬੜੇ ਹੀ ਵਿਪਰੀਤ ਕੰਡੀਸ਼ਨਸ ਵਿੱਚ ਜਦੋਂ ਕਿ ਦਿੱਲੀ ਦੀ ਲੋਕਲ ਗੌਰਮੈਂਟ ਤੁਹਾਨੂੰ ਧਮਕੀਆਂ ਵੀ ਦੇ ਰਹੀ ਸੀ ਕਿ ਅਸੀਂ ਨਹੀਂ ਬਣਾਉਣ ਦਿਆਂਗੇ ਉਸ ਵੇਲੇ ਤੁਸੀਂ ਉਹ ਕੰਮ ਕੀਤਾ ਅਤੇ ਮੈਂ ਉਹ ਮੈਮੋਰੀਅਲ ਵੇਖ ਕੇ ਵੀ ਆਇਆ ਅਤੇ ਉਸ ਦਿਨ ਤੋਂ ਮੈਂ ਤੁਹਾਡਾ ਫੈਨ ਹਾਂ ਅਸੀਂ ਸਾਰੇ ਉਹ ਬੜੀ ਤੁਹਾਡੀ ਸਰਾਹਨਾ ਕਰਨੇ ਹਾਂ ਅਤੇ ਹੋਰ ਵੀ ਕਾਫੀ ਜਿਹੜੇ ਤੁਸੀਂ ਕੰਮ ਕੀਤੇ ਨੇ ਅਤੇ ਉਹ ਮੈਂ ਚਾਹਵਾਂ ਤੁਸੀਂ ਆਪ ਦੱਸੋ ਮੇਰੇ ਤੋਂ ਅੱਗੇ ਸਾਰੇ ਕਈ ਸ਼ਖਸੀਅਤਾਂ ਦੱਸ ਗਈਆਂ ਨੇ ਪਰ ਮੈਂ ਚਾਹਵਾਂ ਤੁਸੀਂ ਆਪ ਵੀ ਦੱਸੋ ਕਿਉਂਕਿ ਮੈਂ ਫਿਰ ਉਹ ਹੀ ਰਿਪੀਟ ਕਰਾਂ ਟਾਈਮ ਦੀ ਪਾਬੰਦੀ ਹੈ ਇੱਕ ਮੈਂ ਚਾਹਵਾਂਗਾ ਮੇਰੇ ਇੱਥੇ ਮੇਰਾ ਭਰਾ ਹੈ ਮੇਰਾ ਬਿਜ਼ਨਸ ਪਾਰਟਨਰ ਹੈ ਕਈ ਲੋਕ ਤੁਸੀਂ ਜਾਣਦੇ ਹੋ ਸਾਜੇ ਤਾਰਣ ਉਹ ਤੁਹਾਨੂੰ ਉਹ ਪਾਕਿਸਤਾਨ ਤੋਂ ਹੈ ਉਹਨੂੰ ਉਹ ਵੀ ਰਕਾਬਿੰਗ ਸਾਹਿਬ ਗੁਰਦੁਆਰੇ ਗਿਆ ਸੀ ਤੁਹਾਨੂੰ ਮਿਲਣਾ ਚਾਹੁੰਦਾ ਸੀ ਅਨਫੋਰਚੁਨੇਟਲੀ ਕੱਲ੍ਹ ਉਹਨੂੰ ਪਾਕਿਸਤਾਨ ਜਾਣਾ ਪੈ ਗਿਆ ਬਟ ਹੀ ਲੈਫਟ ਅ ਮੈਸੇਜ ਅਤੇ ਉਹਨੇ ਖਾਸ ਮੈਨੂੰ ਕਿਹਾ ਸੀ ਵੀ ਮਨਜੀਤ ਸਿੰਘ ਨੂੰ ਮੇਰਾ ਮੈਸੇਜ ਜ਼ਰੂਰ ਸੁਣਾਈ ਅਤੇ ਉਹ ਜਦੋਂ ਰਕਾਬਿੰਗ ਸਾਹਿਬ ਗਿਆ ਸੀ ਉਹਦੀ ਫੋਟੋ ਵੀ ਹੈ ਉੱਥੇ ਦੀ ਅਸੀਂ ਦੋਵੇਂ ਗਏ ਸੀ ਸਰਦਾਰ ਮਨਜੀਤ ਸਿੰਘ ਜੀ ਮੈਂ ਸਾਜੇ ਤਾਰੜ ਬੋਲ ਰਿਹਾ ਹਾਂ ਤੁਹਾਨੂੰ ਬਾਲਟਿਮੋਰ ਡੀਸੀ ਏਰੀਏ ਚ ਆਪਣੇ ਵੱਲੋਂ ਤੇ ਪਾਕਿਸਤਾਨੀ ਕਮਿਊਨਿਟੀ ਵੱਲੋਂ ਵੈਲਕਮ ਕਰਨਾ ਚਾਹੁੰਦਾ ਹਾਂ ਆਸਕ ਯੂ ਟੂ ਪਲੀਜ਼ ਕਮ ਤੇ ਸੰਗਤਾਂ ਨੂੰ ਤੁਸੀਂ ਸੰਬੋਧਿਤ ਕਰੋ ਬੜੀ ਸੋਹਣੀ ਗੱਲ ਹੁਣੇ ਕਹੀ ਸੀ ਆਪਣੇ ਸਟੇਟ ਸੈਕਟਰੀ ਸਾਹਿਬ ਨੇ ਡਾਕਟਰ ਸਾਹਿਬ ਦੀ ਗੱਲ ਵਿੱਚ ਕੀ ਲੱਗੀ ਕਿ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਫਲਤਾ ਭਰਾ ਮੈਂ ਇਸੇ 'ਤੇ ਗੱਲ ਕਰਨੀ ਚਾਹੁੰਦਾ ਅੱਜ ਪਾਕਿਸਤਾਨ ਜਿਹੜਾ ਉਹਦੇ 'ਚ ਕੀ ਸਿਚੁਏਸ਼ਨ ਹੈ ਜਿਸ ਕਿਸਮ ਦੀ ਉੱਥੇ ਪੋਲੀਟੀਕਲ ਸਿਚੁਏਸ਼ਨ ਹੈ ਮੈਂ ਨਹੀਂ ਸਮਝਦਾ ਕਿ ਪਾਕਿਸਤਾਨ ਉਹਦੇ ਤਰੱਕੀ ਕਰ ਸਕੇਗਾ ਜੇ ਉਹ ਤਰੱਕੀ ਨਹੀਂ ਕਰ ਸਕੇਗਾ ਤਾਂ ਹਿੰਦੁਸਤਾਨ ਵਾਸਤੇ ਹਮੇਸ਼ਾ ਖਤਰਾ ਬਣਿਆ ਰਹੇਗਾ ਸਾਡੇ ਵਾਸਤੇ ਇੱਕ ਚੰਗਾ ਪਾਕਿਸਤਾਨ ਇੱਕ ਮੈਂ ਸਮਝਦਾ ਵਾਂ ਕਿ ਜਿਹਨੂੰ ਕਹਿੰਦੇ ਆ ਕਿ ਇੱਕ ਪਾਵਰਫੁੱਲ ਔਰ ਬੈਲੈਂਸਡ ਪਾਕਿਸਤਾਨ ਸਾਨੂੰ ਚਾਹੀਦਾ ਅਤੇ ਜੇ ਡਿਸਟਰਬ ਪਾਕਿਸਤਾਨ ਹੈ ਤਾਂ ਹਿੰਦੁਸਤਾਨ ਵੀ ਡਿਸਟਰਬ ਹੈ ਅਗਰ ਅਸੀਂ ਐਕਸੀਲੈਂਸ ਨਹੀਂ ਲਿਆਉਂਦੀ ਆਪਣੀ ਕਮਿਊਨਿਟੀ ਤਾਂ ਸਾਡੀ ਕਮਿਊਨਿਟੀ ਜਿਹੜੀ ਹੈ ਉਹਦੇ ਵਾਸਤੇ ਕੋਈ ਚੰਗਾ ਭਵਿੱਖ ਨਹੀਂ ਹੈ ਕੋਈ ਮੈਂ 1984 ਉਸ ਵੇਲੇ ਜਾਨ ਬਚਾ ਕੇ ਭੱਜੇ ਉਹਨਾਂ ਨੇ ਕੋਈ ਕ੍ਰਾਈਮ ਨਹੀਂ ਕੀਤਾ ਉਹਨਾਂ ਨੂੰ ਇਹ ਸੀਗਾ ਕਿ ਅਸੀਂ ਬਚੀਏ ਜਿਹੜੇ ਪੰਜਾਬ ਜਾ ਸਕਦੇ ਸੀ ਨਹੀਂ ਪੈਸਾ ਸੀ ਪੰਜਾਬ ਚਲੇ ਗਏ ਜਿਹੜੇ ਬਾਹਰ ਆ ਸਕਦੇ ਸੀ ਉਹ ਬਾਹਰ ਆ ਗਏ ਉਹਨਾਂ ਨੇ ਸਿੰਪਲ ਸੀਗਾ ਕਿ ਪੋਲੀਟੀਕਲ ਅਸਾਈਲਮ ਲੈ ਲਓ ਸਾਨੂੰ ਰੈਜ਼ੀਡੈਂਸੀ ਮਿਲ ਜਾਏਗੀ ਮੈਂ ਕਿਹਾ ਉਹਨਾਂ ਨੂੰ ਤਾਂ ਛੱਡੋ ਉਹਨਾਂ ਦੀ ਤੀਜੀ ਜਨਰੇਸ਼ਨ ਆ ਗਈ ਹੈ ਤੁਸੀਂ ਉਹਨਾਂ ਨੂੰ ਵੀ ਨਾ ਪਾਸਪੋਰਟ ਦੇਣ ਨੂੰ ਤਿਆਰ ਹੋ ਜੇ ਅੰਬੈਸੀ ਆਉਂਦੇ ਹੋ ਤਾਂ ਬਦਤਮੀਜ਼ੀ ਨਾਲ ਬੋਲਦੇ ਹੋ ਤੁਸੀਂ ਤੁਸੀਂ ਉਹਨਾਂ ਨਾਲ ਜੋ ਟ੍ਰੀਟਮੈਂਟ ਕਰਦੇ ਹੋ ਤੁਸੀਂ ਐਲੀਨੇਟ ਕਰਦੇ ਪਏ ਹੋ ਕਮਿਊਨਿਟੀ ਨੂੰ ਉਹ ਕਮਿਊਨਿਟੀ ਨੂੰ ਜਿਹੜੀ ਮੈਂ ਸਮਝਦਾ ਕਿ ਹਿੰਦੁਸਤਾਨ ਦੀ ਆਜ਼ਾਦੀ 'ਚ 90% ਦੀ ਹਿੱਸੇਦਾਰ ਹੈ ਅੱਜ ਵੀ ਅਗਰ ਸਰਹੱਦਾਂ 'ਤੇ ਲੋੜ ਪੈ ਜਾਏ ਤਾਂ ਸਿੱਖਾਂ ਤੋਂ ਵੱਧ ਕੋਈ ਜਾਨਾਂ ਦੇਣ ਨੂੰ ਤਿਆਰ ਨਹੀਂ ਮੈਂ ਕਹਿੰਦਾ ਵਾਂ ਕਿ ਇਹ ਜਿਹੜੇ ਇਸ਼ੂ ਨੇ ਮੈਨੂੰ ਹੁਣ ਉਮੀਦ ਹੈ ਕਿ ਅਸੀਂ ਇਹ NRIs ਦੇ ਇਸ਼ੂ ਜਿਹੜੇ ਨੇ ਇਹਨਾਂ ਨੂੰ ਜ਼ਰੂਰ ਸੋਲਵ ਕਰ ਪਾਵਾਂਗੇ ਔਰ ਇਹਨਾਂ ਦੇ ਵਿੱਚ ਅਸੀਂ ਉਹ ਜਿਹੜਾ ਪੁਰਾਣਾ ਮਾਹੌਲ ਹੈ ਕੁੜਿੱਤਣ ਦਾ ਔਰ ਉਸ ਕੁੜਿੱਤਣ ਦਾ ਹੋ ਕੀ ਰਿਹਾ ਕਿ ਜਿਹੜੇ 2-4-5% ਵੱਖਵਾਦ ਦੀ ਗੱਲ ਕਰਦੇ ਨੇ 95% ਚੁੱਪ ਕਰਕੇ ਬੈਠੇ ਨੇ ਔਰ ਉਹ ਆਪ ਉਹਨਾਂ ਨੂੰ ਗੁੱਸਾ ਹਿੰਦੁਸਤਾਨ 'ਤੇ ਉਹ ਕਹਿੰਦੇ ਠੀਕ ਹੀ ਕਹਿੰਦੇ ਹੋਣਗੇ ਮੈਂ ਸਮਝਦਾ ਵਾਂ ਕਿ ਇਹ ਮਾਹੌਲ ਨੂੰ ਠੀਕ ਕਰਨ ਦੀ ਬਹੁਤ ਲੋੜ ਹੈ ਔਰ ਗਵਰਨਮੈਂਟ ਆਫ ਇੰਡੀਆ ਦਾ ਬਹੁਤ ਵੱਡਾ ਰੋਲ ਹੈ ਇਹ ਜਿਹੜਾ ਆਪਸ 'ਚ ਗੈਪ ਪਿਆ ਜਾਂ ਜਿਹੜੀ ਮਿਸਅੰਡਰਸਟੈਂਡਿੰਗ ਹੈ ਇਸ ਨੂੰ ਖਤਮ ਕਰਨ ਵਾਸਤੇ ਔਰ I am ਕੌਨਫੀਡੈਂਟ ਕਿ ਮੈਂ ਇਹਨਾਂ ਕੋਲੋਂ ਇਹ ਕੰਮ ਜ਼ਰੂਰ ਕਰਾਵਾਂਗਾ ਔਰ ਜਿਹੜੇ ਇਸ਼ੂਜ਼ ਦੇ ਉੱਤੇ ਪਹਿਰਾ ਦਿੰਦੇ ਰਹੇ ਹਾਂ ਉਸ ਇਸ਼ੂ 'ਤੇ ਡਟ ਕੇ ਪਹਿਰਾ ਰਹੀਏ ਭਾਵੇਂ ਕਮੇਟੀ ਰਹੇ ਅਤੇ ਭਾਵੇਂ ਨਾ ਰਹੇ ਭਾਵੇਂ ਸਰਕਾਰ ਰਹੇ ਅਤੇ ਭਾਵੇਂ ਨਾ ਰਹੇ ਕੌਮ ਨੂੰ ਚੜ੍ਹਦੀ ਕਲਾ 'ਚ ਲੈ ਕੇ ਜਾਈਏ ਔਰ ਜਿਹੜੇ ਜਿਹੜੇ ਏਜੰਡੇ ਕੌਮ ਨੂੰ ਅਪਣਾਉਣੇ ਚਾਹੀਦੇ ਨੇ ਉਸ ਦੇ ਉੱਤੇ ਜ਼ਰੂਰ ਅਸੀਂ ਪਹਿਰਾ ਦੇਈਏ ਔਰ ਜਿਹੜੇ ਨਸ਼ਿਆਂ ਦੇ ਵਿੱਚ ਸਾਡੀ ਪੰਜਾਬ ਜਿਹੜਾ ਫਸਿਆ ਉਸ ਨੂੰ ਹਰ ਹਾਲਤ ਦੇ ਵਿੱਚ ਕੱਢਣ ਦੇ ਵਿੱਚ ਅਸੀਂ ਜ਼ਰੂਰ ਕਾਮਯਾਬ ਹੋਈਏ ਔਰ ਆਪਣੀ ਕਮਿਊਨਿਟੀ ਨੂੰ ਅੱਗੇ ਲਿਜਾ ਸਕੀਏ ਬਹੁਤ ਬਹੁਤ ਧੰਨਵਾਦ ਇਹ ਸਿੱਖ ਐਸੋਸੀਏਸ਼ਨ ਆਫ ਪਾਰਟੀਨੋਰ ਇਹ ਸਨਮਾਨ ਚਿੰਨ੍ਹ ਸਰਦਾਰ ਮਨਜੀਤ ਸਿੰਘ ਜੀ ਨੂੰ ਦਿੱਤਾ ਜਾ ਰਿਹਾ ਜੀ